हाँ जी भाई, खालसा वाहिगुरु जी की फतेह जी। मेरा नाम है गुरमेल सिंह खालसा। तो ये जो पिंड की मैं सरपंची की सेवा तीन पिंड कर रहे हैं, तो अज इतने असी सरबत के भले लिए अरदास की है, जिदे असी जो देश के साडे प्रधानमंत्री श्री मोदी जी वालों सुपना लिया भी दलित परिवार के मुख्यमंत्री बनाना, वो सुपना साकार करन दी अरदास की है। तो दूजा जो साडे डॉक्टर राम रहीम जी कुछ समा पहला सनारिया जेल दे विच जो अरेस्ट हैं, जिन्हां नूं के सुखबीर बादल ने चालां चल चल के बाणे दे नाल ही पसाया है। मोदी साहब नूं गलत इहदे बारे सही जानकारी नहीं दित्ती, इस करके मैं कहना भी सुखबीर सिंह बादल भी जिवें तू बाणे दे विच फसाया ना, तो खालसा संतां नूं बाणा पवा के इत्थे इसे गुरद्वारे च लियाऊगा, उदे सारा पिंड इत्थे इकट्ठा होगा। सो संतां दा जिहड़ा साडे दलित समाज नूं बहुत वड्डी देण है। सो इत्थे भाई मैं अरदास कीती है, किसे दे दवाच नहीं, खालसा किसे दे अधीन नहीं। सो साडे दसवें पातशाह ने भी किसे समय कहा सी, कहिंदे जिन के कुल वर्ण में कवि सरदारी नहीं, इन्हीं को सरदार बनाऊं। पर इत्थे रजवाड़ा शाही दा राज आ गया, 47 तो लैके कला जट ही ते मुख्यमंत्री बनदा है। किसी ने दलितों को पूछे नहीं, जिन्हें जिन्हें कि जाते हैं ना रिजर्व सीटा पर, वो सिरी बन के रह गए। सो इन बेनतियां प्रवान, तो मैं बेनती करता मेरा दलित समाज भाईचारा कट्ठे हो जाओ भाई, मुख्यमंत्री आपां रल मिल के आपदे परिवार चुक नूं बनाउणा। वाहिगुरू जी का खालसा वाहिगुरू जी की फतेह। हाँ जी भाई, खालसा वाहिगुरू जी की फतेह जी। मेरा नाम है गुरमेल सिंह खालसा। तो ये जो पिंड की मैं सरपंची की सेवा तीन पिंड कर रहे हैं, तो अज इतने असी सरबत के भले लिए अरदास की है, जिदे असी जो देश के साडे प्रधानमंत्री श्री मोदी जी वालों सुपना लिया भी दलित परिवार के मुख्यमंत्री बनाना, वो सुपना साकार करन दी अरदास की है। तो दूजा जो साडे डॉक्टर राम रहीम जी कुछ समा पहला सनारिया जेल के जो अरेस्ट हैं, जिन्हां नूं के सुखबीर बादल ने चालां चल चल के बाणे दे नाल ही पसाया है। मोदी साहब नूं गलत इहदे बारे सही जानकारी नहीं दित्ती, इस करके मैं कहना भी सुखबीर सिंह बादल भी जिवें तू बाणे दे विच फसाया ना, तो खालसा संतां नूं बाणा पवा के इत्थे इसे गुरद्वारे च लियाऊगा, उहदे सारा पिंड इत्थे इकट्ठा होगा। सो संतां दा जिहड़ा साडे दलित समाज नूं बहुत वड्डी देण है। सो इत्थे भाई मैं अरदास कीती है, किसे दे दवाच नहीं, खालसा किसे दे अधीन नहीं। सो साडे दसवें पातशाह ने भी किसे समय कहा सी, कहिंदे जिन के कुल वर्ण में कवि सरदारी नहीं, इन्हीं को सरदार बनाऊं। पर इत्थे रजवाड़ा शाही दा राज आ गया, 47 तो लैके कला जट ही ते मुख्यमंत्री बनदा है। किसे ने दलितों नूं पूछे नहीं, जिन्हें जिन्हें कि जाते हैं ना रिजर्व सीटा पर, वो सिरी बन के रह गए। सो इन बेनतियां प्रवान, तो मैं बेनती करता मेरा दलित समाज भाईचारा कट्ठे हो जाओ भाई, मुख्यमंत्री आपां रल मिल के आपदे परिवार चुक नूं बनाउणा। वाहिगुरू जी का खालसा वाहिगुरू जी की फतेह। राज जी इह है कि कुछ समा पहला जो पंचायत दीआं चोणां होईआं, उस दे विच आप जी ने जो खालसे नूं वडियाई बख्शी है महाराज, उस समय दे विच आप जी दे साहिबजादिआं दा शहीदी दिहाड़ा आ गया सी, इस करके मैं वोटां दे विच कोई भी कम नहीं कर सकिया। पर आप जी ने फिर भी यह दोने कांग्रसी ते कालियां नूं ढा के वाहिगुरू ये मैनू वडियाई बख्शी है। इहदे विच जो सच्चा सौदा डेरा दे प्रेमी हन, उन्होंने मेरा बहुत सहयोग दिता है वाहिगुरू। सो सच्चे पातशाह जिस तरह छेवें जामे दे विच आप जी ने 52 राजां नूं रिहा कराया सी, सो इस तरह कृपा करो जो सुखबीर बादल ने चालां चल के साडे संत डॉक्टर राम रहीम जी नूं कैद करा दित्ती है सनैरिया जेल दे विच। महाराज सिंह डेरे दे विच जाके देखिया, सानूं कोई भी उत्थे माड़ा कम नहीं लग्या। सो कृपा करो इस संतां नूं रिहाई करन दी जो वडियाई आ, ते खालसा जी नूं बख्शो सच्चे पातशाह को मोदी साहब के सिर ते मेहर भरे हथ रख के ये संतां दी रिहाई कराओ। वो समा लिआओ वाहिगुरू जदों मैं सच्चे पातशाह
ਸੰਤਾਂ ਨੂੰ ਲੈ ਕੇ ਇਸ ਗੁਰੂ ਘਰ ਦੇ ਵਿੱਚ ਆਵਾਂ ਤੇ ਸੰਤਾਂ ਤੋਂ ਲੱਖ ਗਰੀਬਾਂ ਦਾ ਘਰ ਬਣਾਵਾਂ। ਸੋ ਆਪ ਕਿਰਪਾ ਕਰੋ, ਵਿਰਥੀ ਕਦੇ ਨਾ ਹੋਵੇ। ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਰਦਾਸ। ਸੋ ਅੱਜ ਦੇ ਇਸ ਸੁਭ ਦਿਹਾੜੇ ਤੇ ਮੰਤਰੇ ਸਰਵਾਸੀ ਭਾਈ ਸੁਖਦੇਵ ਸਿੰਘ ਜੀ ਤੇ ਨਵਨੀਤ ਕੌਰ ਜੀ ਉਹਨਾਂ ਦੇ ਜਨਮ ਦੇ ਦਿਹਾੜੇ ਦੀ ਖੁਸ਼ੀ ਵਿੱਚ ਭਾਈ ਕੇਵਲ ਸਿੰਘ ਤੇ ਸੁਖਦੇਵ ਸਿੰਘ ਦੇ ਪਰਿਵਾਰਾਂ ਵੱਲੋਂ ਪਵਿੱਤਰ ਕੜਾਹ ਪ੍ਰਸ਼ਾਦੀਆਂ ਠੇਕਾਂ ਲੈ ਕੇ ਆਉਂਦੀਆਂ। ਜਿਨ੍ਹਾਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਇਹ ਕੜਾਹ ਪ੍ਰਸ਼ਾਦੀਆਂ ਠੇਕਾਂ ਕਰਾਈਆਂ ਗਈਆਂ। ਆਪ ਸਿਕੰਦਰ ਸਿੰਘ ਪੰਚ ਸਾਹਿਬ ਦੇ ਮੈਂਬਰ, ਉਹਨਾਂ ਦੇ ਵੀ ਆਪ ਮੇਹਰ ਭਰਿਆ ਥਿਰਕੋ। ਬਾਕੀ ਆਪ ਜਾਣੀ ਜਾਣੋ, ਜੋ ਵੀ ਦੂਰੋਂ ਨੇੜੋ ਸੰਗਤਾਂ ਚੱਲ ਕੇ ਆਉਂਦੀਆਂ ਆਪ ਝੋਲੀਆਂ ਭਰ ਦਿਓ, ਸਾਰਿਆਂ ਦੀਆਂ ਝੋਲੀਆਂ ਭਰੋ, ਚੜ੍ਹਦੀ ਕਲਾ ਰੱਖੋ, ਬਖਸ਼ਿਸ਼ ਕਰੋ ਅੰਮ੍ਰਿਤ ਵੇਲੇ ਦੇ ਹੁਕਮਨਾਮੇ, ਹੁਕਮਨਾਮੇ ਤੇ ਚੱਲਣ ਦੀ ਸਮਰਥਾ ਬਖਸ਼ੋ। ਸਹੀ ਗੁਰਮੁਖ ਪਿਆਰੇ ਮਿਲੋ, ਜਿਨ੍ਹਾਂ ਦੇ ਪਿਆਰ ਤੇਰਾ ਨਾਮ ਜਿੱਤਿਆ ਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਨਫ਼ਰਤ ਕਰਦੇ ਸਨ। ਆਪ ਜੀ ਨੇ ਕਲ ਲਾਇਆ, ਆਪ ਜੀ ਨੇ ਬੜੀ ਕਿਰਪਾ ਕੀਤੀ ਸੱਚੇ ਪਾਤਸ਼ਾਹ ਜੀਓ। ਫਿਰ ਸਾਡੇ ਬਜ਼ੁਰਗਾਂ ਨੇ ਵੀ ਮਹਾਰਾਜ ਆਪ ਜੀ ਦੇ ਹਰੇਕ ਸਮੇਂ ਦੇ ਵਿੱਚ ਫਲ ਚੜ੍ਹ ਕੇ ਕੁਰਬਾਨੀਆਂ ਕੀਤੀਆਂ, ਸ਼ਹੀਦੀਆਂ ਪ੍ਰਾਪਤ ਕੀਤੀਆਂ। ਚਮਕੌਰ ਦੀ ਗੜੀ ਦੇ ਵਿੱਚ ਸੈਂਕੜੇ ਸਿੱਖ ਪੁੱਤ ਸ਼ਹੀਦ ਹੋਏ ਮਹਾਰਾਜ ਸੱਚੇ ਪਾਤਸ਼ਾਹ ਜੀਓ। ਪਰ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਨਾਲ ਇੱਕ ਭੇਦਭਾਵ ਹੋ ਰਿਹਾ ਮਹਾਰਾਜ, ਜਿਨ੍ਹਾਂ ਨੇ ਆਪ ਜੀ ਦੇ ਸਰੂਪ ਗਲੀਆਂ ਦੇ ਵਿੱਚ ਖਿਲਾਰੇ ਉਹਨਾਂ ਨੂੰ ਆਪ ਜੀ ਨੇ ਰਾਜ ਗੱਦੀਆਂ ਬਖਸ਼ੀਆਂ, ਜਿਨ੍ਹਾਂ ਨੇ ਮਹਾਰਾਜ ਆਪ ਜੀ ਦੇ ਸਿੱਖਾਂ ਨੂੰ ਜੈਤੋ ਦੇ ਮੋਰਚੇ ਵਿੱਚ ਜ਼ਹਿਰ ਪਿਆਇਆ ਉਹਨਾਂ ਨੂੰ ਹੀ ਆਪ ਜੀ ਨੇ ਸਰਦਾਰੀਆਂ ਬਖਸ਼ੀਆਂ। ਪਰ ਮੇਰਾ ਜੋ ਸਮਾਜ ਹੈ, ਦਲਿਤ ਸਮਾਜ ਹੈ, ਸੀ ਭਾਈਚਾਰਾ, ਉਹ ਇਹਨਾਂ ਦਾ ਸੀਰੀ ਬਣ ਕੇ ਰਹਿ ਗਿਆ। ਜੋ ਡਾਕਟਰ ਅੰਬੇਦਕਰ ਸਾਹਿਬ ਨੇ 25% ਰਿਜ਼ਰਵੇਸ਼ਨ ਦਿੱਤੀ ਸੀ, ਉਹਦਾ ਵੀ ਮੇਰੇ ਸਮਾਜ ਨੂੰ ਕੋਈ ਲਾਭ ਨਹੀਂ ਪਹੁੰਚ ਰਿਹਾ। ਜਿਹੜੇ ਮੇਲੇ ਰਿਜ਼ਰਵ ਕੈਟਾਗਰੀ ਤੋਂ ਬਣ ਕੇ ਜਾਂਦੇ ਹਨ ਉਹ ਵੀ ਮਹਾਰਾਜ ਸੱਚੇ ਪਾਤਸ਼ਾਹ ਸੀਰੀ ਬਣ ਕੇ ਰਹਿ ਗਏ ਹਨ। ਸਾਡੇ ਦੱਬੇ ਕੁਚਲੇ ਦਲਿਤ ਸਮਾਜ ਦੀ ਕੋਈ ਆਵਾਜ਼ ਬੁਲੰਦ ਨਹੀਂ ਕਰ ਰਿਹਾ ਮਹਾਰਾਜ ਸੱਚੇ ਪਾਤਸ਼ਾਹ। ਹੁਣ ਇੱਕ ਸੁਨਹਿਰੀ ਮੌਕਾ ਆਇਆ ਵਾਹਿਗੁਰੂ ਆਪ ਜੀ ਤੋਂ ਬਾਅਦ। ਇਹੀ ਸੰਕਲਪ ਸਾਡੇ ਦੇਸ਼ ਦੇ ਮਾਣਯੋਗ ਸਤਿਕਾਰਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਜੋ ਫੈਸਲਾ ਲਿਆ ਗਿਆ ਹੈ ਕਿ ਅੱਜ ਦੀ ਜੋ ਸਰਕਾਰ ਬਣਨੀ ਹੈ ਉਹ ਦਲਿਤ ਸਮਾਜ ਦੇ ਵਿੱਚੋਂ ਮੁੱਖ ਮੰਤਰੀ ਲਿਆ ਜਾਣਾ। ਅਸੀਂ ਸੂਚੀਆਂ ਤਿੰਨੇ ਪੰਚਾਇਤਾਂ ਸਾਰੇ ਹੀ ਕਲੱਬ ਇਸ ਦਾ ਸਵਾਗਤ ਕਰਦੇ ਹਾਂ ਅਤੇ ਪਿੰਡ ਪਿੰਡ ਪ੍ਰਚਾਰ ਕਰ ਰਹੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਆਪ ਮੇਲ ਕਰੋ, ਇਹ ਸੇਵਾ ਕਿਸੇ ਰੰਗਰੇਟੇ ਗੁਰਸਿੱਖ ਪਰਿਵਾਰ 'ਤੇ ਮੇਲ ਭਰਿਆ ਹੱਥ ਰੱਖ ਕੇ ਮੁੱਖ ਮੰਤਰੀ ਦੀ ਸੇਵਾ ਲਓ। ਦੂਜੀ ਬੇਨਤੀ ਮਹਾਰਾਜ ਜੀ ਇਹ ਹੈ ਕਿ ਉਸ ਸਮਾਂ ਪਹਿਲਾਂ ਜੋ ਪੰਚਾਇਤ ਦੀਆਂ ਚੋਣਾਂ ਹੋਈਆਂ ਉਸ ਦੇ ਵਿੱਚ ਆਪ ਜੀ ਨੇ ਜੋ ਖਾਲਸੇ ਨੂੰ ਵਡਿਆਈ ਬਖਸ਼ੀ ਹੈ ਮਹਾਰਾਜ, ਉਸ ਸਮੇਂ ਦੇ ਵਿੱਚ ਆਪ ਜੀ ਦੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਆ ਗਿਆ ਸੀ। ਇਸ ਕਰਕੇ ਮੈਂ ਵੋਟਾਂ ਦੇ ਵਿੱਚ ਕੋਈ ਵੀ ਕੰਮ ਨਹੀਂ ਕਰ ਸਕਿਆ, ਪਰ ਆਪ ਜੀ ਨੇ ਫਿਰ ਵੀ ਇਹ ਦੋਨੇ ਕਾਂਗਰਸੀ ਅਤੇ ਅਕਾਲੀਆਂ ਨੂੰ ਢਾ ਕੇ ਵਾਹਿਗੁਰੂ ਇਹ ਮੈਨੂੰ ਵਡਿਆਈ ਬਖਸ਼ੀ ਹੈ ਇਹਦੇ ਵਿੱਚ। ਹਾਂਜੀ ਭਾਈ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਂ ਹੈ ਗੁਰਮੇਲ ਸਿੰਘ ਖਾਲਸਾ ਅਤੇ ਇਹ ਜੋ ਪਿੰਡ ਦੀ ਮੈਂ ਸਰਪੰਚੀ ਦੀ ਸੇਵਾ ਤਿੰਨ ਪਿੰਡਾਂ ਦੀ ਕਰ ਰਿਹਾ ਅਤੇ ਅੱਜ ਇੱਥੇ ਅਸੀਂ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਹੈ, ਜਿਹਦੇ ਵਿੱਚ ਅਸੀਂ ਜੋ ਦੇਸ਼ ਦੇ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ ਵੱਲੋਂ ਸੁਪਨਾ ਲਿਆ ਵੀ ਦਲਿਤ ਪਰਿਵਾਰ ਦੇ ਵਿੱਚੋਂ ਮੁੱਖ ਮੰਤਰੀ ਬਣਾਉਣਾ, ਉਹ ਸੁਪਨਾ ਸਾਕਾਰ ਕਰਨ ਦੀ ਅਰਦਾਸ ਕੀਤੀ ਹੈ। ਅਤੇ ਦੂਜਾ ਜੋ ਸਾਡੇ ਡਾਕਟਰ ਰਾਮ ਰਹੀਮ ਜੀ ਕੁਛ ਸਮਾਂ ਪਹਿਲਾਂ ਸਨਾਰੀਆ ਜੇਲ੍ਹ ਦੇ ਵਿੱਚ ਜੋ ਅਰੈਸਟ ਹਨ, ਜਿਨ੍ਹਾਂ ਨੂੰ ਕਿ ਸੁਖਬੀਰ ਬਾਦਲ ਨੇ ਚਾਲਾਂ ਚੱਲ ਚੱਲ ਕੇ ਬਾਣੇ ਦੇ ਨਾਲ ਹੀ ਪਸਾਇਆ, ਮੋਦੀ ਸਾਹਿਬ ਨੂੰ ਗਲਤ ਇਹਦੇ ਬਾਰੇ ਸਹੀ ਜਾਣਕਾਰੀ ਨਹੀਂ ਦਿੱਤੀ। ਇਸ ਕਰਕੇ ਮੈਂ ਇਹ ਕਹਿੰਦਾ ਵੀ ਸੁਖਬੀਰ ਸਿੰਘ ਬਾਦਲ
ਵੀ ਜਿਵੇਂ ਤੂੰ ਬਾਣੇ ਦੇ ਵਿੱਚ ਫਸਾਇਆ ਨਾ ਤੇ ਖਾਲਸਾ ਸੰਤਾਂ ਨੂੰ ਬਾਣਾ ਪਵਾ ਕੇ ਇੱਥੇ ਇਸੇ ਗੁਰਦੁਆਰੇ 'ਚ ਲਿਆਊਗਾ, ਉਹਦੇ ਸਾਰਾ ਪਿੰਡ ਇੱਥੇ ਇਕੱਠਾ ਹੋਊਗਾ। ਸੋ ਸੰਤਾਂ ਦੇ ਜਿਹੜਾ ਸਾਡੇ ਦਲਿਤ ਸਮਾਜ ਨੂੰ ਬਹੁਤ ਵੱਡੀ ਦੇਣ ਹੈ। ਸੋ ਇੱਥੇ ਭਾਈ ਮੈਂ ਅਰਦਾਸ ਕੀਤੀ ਹੈ, ਕਿਸੇ ਦੇ ਦਬਾਅ 'ਚ ਨਹੀਂ, ਖਾਲਸਾ ਕਿਸੇ ਦੇ ਅਧੀਨ ਨਹੀਂ। ਸੋ ਸਾਡੇ ਦਸਵੇਂ ਪਾਤਸ਼ਾਹ ਨੇ ਵੀ ਕਿਸੇ ਸਮੇਂ ਕਿਹਾ ਸੀ, ਕਹਿੰਦੇ ਜਿੰਨ ਕੀ ਕੁੱਲ ਵਰਨ ਮੈਂ ਕਵੀ ਸਰਦਾਰੀ ਨਹੀਂ, ਇਹਨੇ ਹੀ ਕੋ ਸਰਦਾਰ ਬਣਾਊ। ਪਰ ਇੱਥੇ ਰਜਵਾੜਾ ਸ਼ਾਹੀ ਦਾ ਰਾਜ ਆ ਗਿਆ, 47 ਤੋਂ ਲੈ ਕੇ ਇਕੱਲਾ ਜੱਟ ਹੀ ਅਤੇ ਮੁੱਖ ਮੰਤਰੀ ਬਣਦਾ ਹੈ। ਕਿਸੇ ਨੇ ਦਲਿਤਾਂ ਨੂੰ ਪੁੱਛੇ ਨਹੀਂ, ਜਿਹੜੇ ਜਿੰਨੇ ਕੁ ਜਾਂਦੇ ਆ ਨਾ ਰਿਜ਼ਰਵ ਸੀਟਾਂ 'ਤੇ, ਉਹ ਸਿਰੀ ਬਣ ਕੇ ਰਹਿ ਗਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਅਤੇ ਮੈਂ ਬੇਨਤੀ ਕਰਦਾ ਮੇਰਾ ਦਲਿਤ ਸਮਾਜ ਭਾਈਚਾਰਾ ਇਕੱਠੇ ਹੋ ਜਾਓ ਭਾਈ, ਮੁੱਖ ਮੰਤਰੀ ਆਪਾਂ ਰਲ ਮਿਲ ਕੇ ਆਪਦੇ ਪਰਿਵਾਰ ਚੁੱਕ ਨੂੰ ਬਣਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ ਮੇਰਾ ਨਾਂ ਹੈ ਗੁਰਮੇਲ ਸਿੰਘ ਖਾਲਸਾ, ਅਤੇ ਇਹ ਜੋ ਪਿੰਡ ਦੀ ਮੈਂ ਸਰਪੰਚੀ ਦੀ ਸੇਵਾ 3 ਪਿੰਡਾਂ ਦੀ ਕਰ ਰਿਹਾ, ਅਤੇ ਅੱਜ ਇੱਥੇ ਅਸੀਂ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਹੈ, ਜਿਹਦੇ ਵਿੱਚ ਅਸੀਂ ਜੋ ਦੇਸ਼ ਦੇ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ ਵੱਲੋਂ ਸੁਪਨਾ ਲਿਆ ਵੀ ਦਲਿਤ ਪਰਿਵਾਰ ਦੇ ਵਿੱਚੋਂ ਮੁੱਖ ਮੰਤਰੀ ਬਣਾਉਣਾ, ਉਹ ਸੁਪਨਾ ਸਾਕਾਰ ਕਰਨ ਦੀ ਅਰਦਾਸ ਕੀਤੀ ਹੈ। ਅਤੇ ਦੂਜਾ ਜੋ ਸਾਡੇ ਡਾਕਟਰ ਰਾਮ ਰਹੀਮ ਜੀ ਕੁਛ ਸਮਾਂ ਪਹਿਲਾਂ ਸਨਾਰੀਆ ਜੇਲ੍ਹ ਦੇ ਵਿੱਚ ਜੋ ਅਰੈਸਟ ਹਨ, ਜਿਨ੍ਹਾਂ ਨੂੰ ਕਿ ਸੁਖਬੀਰ ਬਾਦਲ ਨੇ ਚਾਲਾਂ ਚੱਲ ਚੱਲ ਕੇ ਬਾਣੇ ਦੇ ਨਾਲ ਹੀ ਫਸਾਇਆ, ਮੋਦੀ ਸਾਹਿਬ ਨੂੰ ਗਲਤ ਇਹਦੇ ਬਾਰੇ ਸਹੀ ਜਾਣਕਾਰੀ ਨਹੀਂ ਦਿੱਤੀ। ਇਸ ਕਰਕੇ ਮੈਂ ਇਹ ਕਹਿੰਦਾ ਵੀ ਸੁਖਬੀਰ ਸਿੰਘ ਬਾਦਲ ਵੀ ਜਿਵੇਂ ਤੂੰ ਬਾਣੇ ਦੇ ਵਿੱਚ ਫਸਾਇਆ ਨਾ ਤੇ ਖਾਲਸਾ ਸੰਤਾਂ ਨੂੰ ਬਾਣਾ ਪਵਾ ਕੇ ਇੱਥੇ ਇਸੇ ਗੁਰਦੁਆਰੇ 'ਚ ਲਿਆਊਗਾ, ਉਹਦੇ ਸਾਰਾ ਪਿੰਡ ਇੱਥੇ ਇਕੱਠਾ ਹੋਊਗਾ। ਸੋ ਸੰਤਾਂ ਦੇ ਜਿਹੜਾ ਸਾਡੇ ਦਲਿਤ ਸਮਾਜ ਨੂੰ ਬਹੁਤ ਵੱਡੀ ਦੇਣ ਹੈ। ਸੋ ਇੱਥੇ ਭਾਈ ਮੈਂ ਅਰਦਾਸ ਕੀਤੀ ਹੈ, ਕਿਸੇ ਦੇ ਦਬਾਅ 'ਚ ਨਹੀਂ, ਖਾਲਸਾ ਕਿਸੇ ਦੇ ਅਧੀਨ ਨਹੀਂ। ਸੋ ਸਾਡੇ ਦਸਵੇਂ ਪਾਤਸ਼ਾਹ ਨੇ ਵੀ ਕਿਸੇ ਸਮੇਂ ਕਿਹਾ ਸੀ, ਕਹਿੰਦੇ ਜਿੰਨ ਕੀ ਕੁੱਲ ਵਰਨ ਮੈਂ ਕਵੀ ਸਰਦਾਰੀ ਨਹੀਂ, ਇਹਨੇ ਹੀ ਕੋ ਸਰਦਾਰ ਬਣਾਊ। ਪਰ ਇੱਥੇ ਰਜਵਾੜਾ ਸ਼ਾਹੀ ਦਾ ਰਾਜ ਆ ਗਿਆ, 47 ਤੋਂ ਲੈ ਕੇ ਇਕੱਲਾ ਜੱਟ ਹੀ ਅਤੇ ਮੁੱਖ ਮੰਤਰੀ ਬਣਦਾ ਹੈ। ਕਿਸੇ ਨੇ ਦਲਿਤਾਂ ਨੂੰ ਪੁੱਛੇ ਨਹੀਂ, ਜਿਹੜੇ ਜਿੰਨੇ ਕੁ ਜਾਂਦੇ ਆ ਨਾ ਰਿਜ਼ਰਵ ਸੀਟਾਂ 'ਤੇ, ਉਹ ਸਿਰੀ ਬਣ ਕੇ ਰਹਿ ਗਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਅਤੇ ਮੈਂ ਬੇਨਤੀ ਕਰਦਾ ਮੇਰਾ ਦਲਿਤ ਸਮਾਜ ਭਾਈਚਾਰਾ ਇਕੱਠੇ ਹੋ ਜਾਓ ਭਾਈ, ਮੁੱਖ ਮੰਤਰੀ ਆਪਾਂ ਰਲ ਮਿਲ ਕੇ ਆਪਦੇ ਪਰਿਵਾਰ ਚੁੱਕ ਨੂੰ ਬਣਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਇਹ ਹੈ ਕਿ ਕੁਛ ਸਮਾਂ ਪਹਿਲਾਂ ਜੋ ਪੰਚਾਇਤ ਦੀਆਂ ਚੋਣਾਂ ਹੋਈਆਂ, ਉਸ ਦੇ ਵਿੱਚ ਆਪ ਜੀ ਨੇ ਜੋ ਖਾਲਸੇ ਨੂੰ ਵਡਿਆਈ ਬਖਸ਼ੀ ਹੈ ਮਹਾਰਾਜ, ਉਸ ਸਮੇਂ ਦੇ ਵਿੱਚ ਆਪ ਜੀ ਦੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਆ ਗਿਆ ਸੀ। ਇਸ ਕਰਕੇ ਮੈਂ ਵੋਟਾਂ ਦੇ ਵਿੱਚ ਕੋਈ ਵੀ ਕੰਮ ਨਹੀਂ ਕਰ ਸਕਿਆ, ਪਰ ਆਪ ਜੀ ਨੇ ਫਿਰ ਵੀ ਇਹ ਦੋਨੇ ਕਾਂਗਰਸੀ ਅਤੇ ਅਕਾਲੀਆਂ ਨੂੰ ਢਾ ਕੇ ਵਾਹਿਗੁਰੂ ਇਹ ਮੈਨੂੰ ਵਡਿਆਈ ਬਖਸ਼ੀ ਹੈ। ਇਹਦੇ ਵਿੱਚ ਜੋ ਸੱਚਾ ਸੌਦਾ ਡੇਰਾ ਦੇ ਪ੍ਰੇਮੀ ਹਨ, ਉਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਵਾਹਿਗੁਰੂ। ਸੋ ਸੱਚੇ ਪਾਤਸ਼ਾਹ ਜਿਸ ਤਰ੍ਹਾਂ ਛੇਵੇਂ ਜਾਮੇ ਦੇ ਵਿੱਚ ਆਪ ਜੀ ਨੇ 52 ਰਾਜਿਆਂ ਨੂੰ ਰਿਹਾ ਕਰਾਇਆ ਸੀ, ਸੋ ਇਸ ਤਰ੍ਹਾਂ ਕਿਰਪਾ ਕਰੋ ਜੋ ਸੁਖਬੀਰ ਬਾਦਲ ਨੇ ਚਾਲਾਂ ਚੱਲ ਕੇ ਸਾਡੇ ਸੰਤ ਡਾਕਟਰ ਰਾਮ ਰਹੀਮ ਜੀ ਨੂੰ ਕੈਦ ਕਰਾ ਦਿੱਤੀ ਹੈ ਸੁਨਹਿਰੀਆ ਜੇਲ੍ਹ ਦੇ ਵਿੱਚ, ਮਹਾਰਾਜ ਸਿੰਘ ਡੇਰੇ ਦੇ ਵਿੱਚ ਜਾ ਕੇ ਦੇਖਿਆ, ਸਾਨੂੰ ਕੋਈ ਵੀ ਉੱਥੇ ਮਾੜਾ ਕੰਮ ਨਹੀਂ ਲੱਗਿਆ। ਸੋ ਕਿਰਪਾ ਕਰੋ ਇਹ ਸੰਤਾਂ ਨੂੰ ਰਿਹਾਈ ਕਰਨ ਦੀ ਜੋ ਵਡਿਆਈ ਆ, ਅਤੇ ਖਾਲਸਾ ਜੀ ਨੂੰ ਬਖਸ਼ੋ। ਸੱਚੇ ਪਾਤਸ਼ਾਹ ਕੋ ਮੋਦੀ ਸਾਹਿਬ ਦੇ ਸਿਰ 'ਤੇ ਮੇਹਰ ਭਰਿਆ ਹੱਥ ਰੱਖ ਕੇ ਇਹ ਸੰਤਾਂ ਦੀ ਰਿਹਾਈ ਕਰਾਓ। ਉਹ ਸਮਾਂ ਲਿਆਓ ਵਾਹਿਗੁਰੂ ਜਦੋਂ ਮੈਂ ਸੱਚੇ ਪਾਤਸ਼ਾਹ ਸੰਤਾਂ ਨੂੰ ਲੈ ਕੇ ਇਸ ਗੁਰੂ ਘਰ ਦੇ ਵਿੱਚ ਆਵਾਂ, ਅਤੇ ਸੰਤਾਂ ਤੋਂ ਲੱਖ ਗਰੀਬਾਂ ਦਾ ਘਰ ਬਣਵਾਵਾਂ। ਸੋ ਆਪ ਕਿਰਪਾ ਕਰੋ, ਵਿਰਥੀ ਕਦੇ ਨਾ ਹੋਵੇ। ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਰਦਾਸ। ਸੋ ਅੱਜ ਦੇ ਇਸ ਸੁਖ ਦਿਹਾੜੇ 'ਤੇ ਮੰਤਰੇ ਸਰਵਾਸੀ ਭਾਈ ਸੁਖਦੇਵ ਸਿੰਘ ਜੀ ਅਤੇ ਨਵਨੀਤ ਕੌਰ ਜੀ, ਉਹਨਾਂ ਦੇ ਜਨਮ ਦੇ ਦਿਹਾੜੇ ਦੀ ਖੁਸ਼ੀ ਵਿੱਚ ਭਾਈ ਕੇਵਲ ਸਿੰਘ ਅਤੇ ਸੁਖਦੇਵ ਸਿੰਘ ਦੇ ਪਰਿਵਾਰਾਂ ਵੱਲੋਂ ਪਵਿੱਤਰ ਕੜਾਹ ਪ੍ਰਸ਼ਾਦੀਆਂ ਠੇਕਾਂ ਲੈ ਕੇ ਆਉਂਦੀਆਂ, ਜਿਨ੍ਹਾਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਇਹ ਕੜਾਹ ਪ੍ਰਸ਼ਾਦੀਆਂ ਠੇਕਾਂ ਕਰਾਈਆਂ ਗਈਆਂ। ਆਪ ਸਿਕੰਦਰ ਸਿੰਘ 5 ਸਾਹਿਬ ਦੇ ਮੈਂਬਰ
उन्होंने भी आप मेहर पर इतने को बाकी आप जाने जाओ जो भी दूरों नेड़ो सड़कों चल के आंदा है आप झोलना पाते हो सारा दिया झोलना भरो चढ़ती कला रखो बख्शिश करो अमृत वेले के हुक्मनामे हुक्मनामे ते चलन की समता बख्शो सही गुरमुख प्यारे मिलो जिन्हां दे पिया तेरा नाम चित्या वै नानक नाम चढ़ती कला तेरे पाने नफरत करते सन आप जी ने कर लाया आप जी ने बड़ी कृपा की सच्चे पातशाह जी हो फिर साडे बजुर्गों ने भी महाराज आप जी दे हरेक समय दे विच फल चढ़ के कुरबानियां कीतियां शहीदियां प्राप्त कीतियां चमकौर की गड़ी दे विच सैकड़े सिख पुत शहीद होए महाराज सच्चे पातशाह जी हो पर वाहिगुरु सच्चे पातशाह साडे नाल एक भेदभाव हो रहा है महाराज जिन्हां ने आप जी दे स्वरूप गलिया दे विच खलियारे उन्होंने आप जी ने राजगद्दियां बख्शियां जिन्हां ने महाराज आप जी दे सिखां नूं जैतो दे मोर्चे विच जहर पिया उन्होंने ही आप जी ने सरदारियां बख्शियां पर मेरा जो समाज है दलित समाज सी भाईचारा वो इन्हां दा सीरी बन के रह गया जो डॉक्टर अंबेडकर साहब ने 25% रिजर्वेशन दिती सी ओदा भी मेरे समाज नूं कोई लाभ नहीं पहुँच रहा जिहड़े एमएलए रिजर्व कैटागरी तो बन के जाते हैं वो भी महाराज सच्चे पातशाह सीरी बन के रह गए हैं साडे दबे कुचले दलित समाज की कोई आवाज़ बुलंद नहीं कर रहा महाराज सच्चे पातशाह हुण एक सुनहरी मौका है वाहिगुरु आप जी तो बाद यही संकल्प साडे देश के मान योग सत्कार योग प्रधानमंत्री श्री नरेंद्र मोदी जी वालों जो फैसला लिया गया है कि ऐसी जो सरकार बननी है वो दलित समाज के विचों मुख्यमंत्री लिया जाना है असी समुचिया तिने पंचायत सारे ही क्लब इस का स्वागत करते हाँ तो पिंड पिंड प्रचार कर रहे हैं महाराज सच्चे पातशाह आप मेहर करो ये सेवा किसी रंगरेटे गुरसिख परिवार से मेहर पर हाथ रख के मुख्यमंत्री की सेवा लो दूजी बेनती महाराज जी ये है कि कुछ समा पहला जो पंचायत चुनाव हुई उस दे विच आप जी ने जो खालसे नूं वडियाई बख्शी है महाराज उस समय दे विच आप जी दे साहिबजादियां दा शहीदी दिहाड़ा आ गया सी इस करके मैं वोटां दे विच कोई भी कम नहीं कर सकिया पर आप जी ने फिर भी यह दोनों कांग्रसी ते अकालियां नूं ढा के वाहिगुरू ये मैनूं वडियाई बख्शी है इहदे विच